समय आम आदमी पार्टी की विद्यार्थी जथेबंदी CYSS जो कि खूनी माजरा कॉलेज के स्थापित की गई है, उन्होंने जो भी आगू विद्यार्थी ने इत्थे पहुँचे हुए हैं ते पार्टी वालों सरदार जगदेव सिंह मलोआ प्रधान किसान विंग जिला मोहाली उन्हां वालों उन्हां दा मान सम्मान भी किया गया है। इन्हां विद्यार्थियों तो भी जाणांगे कि वो जुड़ के अगे सियासत दे राही अपनी पढ़ाई दे नाल नाल समाज नूं किहो जिहा बदलना चाहुंदे ने, हुण किस एंगल तो देखते हैं। इस तरह जगदेव सिंह जी मलोआ उन्हां नाल भी गलबात करांगे कि जो जथेबंदी है सियासत है कि वह किस आधार पर कॉलेज पद्धर तो जो अपर लिजा के नौजवानों को किस प्लेटफार्म पर ले जाना चाहती है। सो आओ तुहानू दिखाने सारी रिपोर्ट खालसा टीवी चैनल पर। मलोआ जी, अज के प्रोग्राम बारे की कहना चाहते हैं, जो कि तुम विद्यार्थी विंग के जिन्हें नौजवान ने इत्थे तुहाडे कोल पहुँचे हुए ने, किवें देखते हो नौजवान तैयार होकर के समाज के जो हालात सियासत के नाल जुड़ रहे हैं? देखो मुंडिया का मैं स्वागत करदा, साडा जिहड़ा यूथ है वह चंगे पासे नूं वधिया हुण, क्योंकि जिहड़ियां पहलियां सरकारां ने अपनियां कॉलेज दियां यूनिटां शुरू कीतियां, चाहे वह सोई दी यूनिट है कोई भी यूनिट है, उहदे च की है कि ज़्यादातर ना इन्हां ने मुंडे किते सीधे राहे नहीं पाए हैगे, कुराहे जरूर पाए आ, पर जिहड़ी आम आदमी पार्टी की एक यूनिट है स्टूडेंट यूनिट CYSS आम आदमी पार्टी दियां लीहां ते चलदे हुए समाज सुधारक बणनगे ते लोकां नूं भी सेध देणगे ते नौजवानां नूं जिहे वह नशे की बीमारी आ चाहे कोई होर लाण तां साडे पंजाबी समाज विच उह सारियां दूर करन लई तत्पर रहणगे। अज मेरे कोले साडे पार्टी इंचार्ज CYSS दे जिहड़े इंचार्ज खुन्नी माजरा कॉलेज तों लाली संगाला ते प्रेजिडेंट जशन, चेयरमैन शिवम ते नाल उहनां दे होर जिहड़े साथी आ वो पहुँचे ने, मैं उन्हों का तह दिलों स्वागत करता हाँ ते इन्हों का सरोपा पा के अज मान सम्मान भी किया गया। जिन्हें भी नौजवान आगू इत्थे साडे नाल हाजिर ने उन्हां दा आपां सारिआं नाल गलबात करांगे। तुसीं जुड़े हो आम आदमी पार्टी का जो विद्यार्थी विंग है स्कूलों कॉलेजों के CYSS उन्होंने शुरू किया, तो किहड़ियां नीतियां नूं देख के तुसीं इस जथेबंदी दे विच आउणा पसंद किया? सब तो पहला मैं धन्नवाद करता श्री केजरीवाल साहब जी, भगवंत मान साहब जी का, मलोआ साहब जी जिन्होंने सानूं इस लायक किया, मान सम्मान दिता, सानू साडा सरोपे पाए तो सानू नवाजिया पार्टी च, ते मेरे नाल चेयरमैन साडे शिवम वीर, ते जस्सी साडा प्रेजिडेंट, ते जस्सा खरड़ अपना पार्टी प्रेजिडेंट, ते अपना वीर मान त्रिपड़ी जो सानू ड्यूटी लाई है पार्टी ने, असी उते खरे उतरांगे। साडा सब तो पहला यह है जी, असी अपने स्टूडेंट्स की जो प्रॉब्लम आती है कॉलेज च, जो भी प्रॉब्लम आती है असी उन्होंने हल करावांगे। शिवम जी की कहना चाहोगे, जिमें इन्होंने दस्या कि विद्यार्थियों ने भी बहुत सारिया समस्यावान ने, तुम की आस रखते हो कि पार्टी नाल जुड़ के वह दूर कीतिया जा सकनगियां? हाँ जी, हाँ जी, आप मतलब जिनी सत्त हो सकती है जिदी जिदी हैल्प होगी आप करांगे जरूर जी। बाकी बाई जी का धन्यवाद है सानू सन्मान किया जी उरे बुला के, जिमें हुण तुसीं अजे पढ़ाई कर रहे हो तो उस दे दौरान मयान की सोचते हो, अपन सियासत दे विच जुड़ना चाहिए जां कल्ला स्टडी ते ही रहना चाहिए? हाँ जी, हाँ जी, स्टडी भी करनी चाहिए जी, जे बंदे दा है तां इंटरस्ट सियासत च तां आना चाहिए जी। किवें देखदे हो सियासत नूं, कि मेन मंतव की होना चाहिए जेकर असीं सियासी बनना है? ਤਾਂ ਜੀ ਆਪਾਂ ਜਿਵੇਂ ਹੁਣ ਆਪਾਂ ਕਿਸੇ ਵੀ ਇਲਾਕੇ 'ਚ ਖੜਦੇ ਹਾਂ ਤਾਂ ਆਪਣਾ ਇਲਾਕਾ ਪਹਿਲਾਂ ਸਭ ਤੋਂ ਵਧੀਆ ਕਰਨਾ ਚਾਹੀਦਾ ਜੀ ਆਪਾਂ ਨੂੰ, ਨਸ਼ਿਆਂ ਤੋਂ ਦੂਰ ਆਪਣੇ ਜਿਹੜੇ ਨੌਜਵਾਨ ਅੱਜ ਕੱਲ੍ਹ ਦੇ ਹੈਗੇ ਆ ਮਤਲਬ ਜਿਵੇਂ ਆਪਾਂ ਹੀ ਆ, ਹਾਂ ਜੀ, ਆਪਾਂ ਨੂੰ ਦੂਰ ਕਰਨਾ ਚਾਹੀਦਾ ਨਸ਼ਿਆਂ ਤੋਂ। ਬਿਲਕੁਲ, ਅਜਿਹੀਆਂ ਕ੍ਰਿਤੀਆਂ ਨੇ ਨਸ਼ਿਆਂ ਦੀਆਂ ਨੇ ਜੇ ਸਮਾਜ ਵਿੱਚ ਹੋਰ ਨੇ, ਉਹਨਾਂ ਨੂੰ ਤੁਸੀਂ ਨੌਜਵਾਨਾਂ ਨੇ ਅੱਗੇ ਆ ਕੇ ਬਦਲਣਾ, ਪਰ ਨਵੀਂ ਸਿਆਸਤ ਵਿੱਚ ਬਦਲਾਅ ਬਹੁਤ ਜ਼ਰੂਰੀ ਹੈ। ਜਿਵੇਂ ਤੱਕ ਹੁਣ ਅਸੀਂ ਸਿਆਸਤ ਦੇਖਦੇ ਆਏ ਹਾਂ ਬਹੁਤ ਬਦਲਾਅ ਸੰਭਵ ਨਹੀਂ ਹੋ ਸਕਿਆ ਸੀ। ਕੋਈ ਨਹੀਂ, ਆਪਾਂ ਨੂੰ ਮੌਕਾ ਮਿਲੂਗਾ ਆਪਾਂ ਕਰਕੇ ਦਿਖਾਵਾਂਗੇ ਜੀ ਫਿਰ ਅੱਗੇ ਹੁਣ ਵੀ ਕਿਵੇਂ ਬਦਲਾਅ ਆਉਂਦਾ। ਆਮ ਆਦਮੀ ਪਾਰਟੀ ਤੋਂ ਹੁਣ ਕੀ ਆਸ ਰੱਖਦੇ ਹੋ ਭਗਵੰਤ ਮਾਨ ਜੀ ਤੋਂ, ਤੁਸੀਂ ਕੁਛ ਨੌਜਵਾਨਾਂ ਲਈ ਅਲੱਗ ਕਰਨਗੇ? ਹਾਂਜੀ, ਹਾਂਜੀ, ਕਰਨਗੇ ਜੀ, ਜੇ ਸਟੈਪ ਚੱਕੇ ਤਾਂ ਹੁਣ ਪੂਰਾ ਕਰਨਗੇ ਜੀ ਉਹ। ਜੱਸੀ, ਕਿਵੇਂ ਦੀਆਂ ਸਮੱਸਿਆਵਾਂ ਤੁਹਾਨੂੰ ਕਾਲਜਾਂ ਦੇ ਵਿੱਚ ਅਜਿਹੀਆਂ ਆਉਂਦੀਆਂ ਨੇ ਜਿਨ੍ਹਾਂ ਨੂੰ ਦੂਰ ਕਰਨ ਦੀ ਲੋੜ ਹੈ, ਵਿਦਿਆਰਥੀ ਵਰਗ ਨੂੰ ਕੋਈ ਸਮੱਸਿਆਵਾਂ ਜੋ ਸਾਹਮਣੇ ਸਾਡੇ ਦੱਸ ਸਕਦੇ ਹੋ ਤੁਸੀਂ? ਕਈ ਸਮੱਸਿਆਵਾਂ ਇਹੋ ਜਿਹੀ ਜਿਵੇਂ ਕਈ ਵਾਰ ਕੋਈ ਰਿਜ਼ਲਟ ਦਾ ਰੌਲਾ ਹੋ ਗਿਆ ਜਾਂ ਫਿਰ ਕਿਸੇ ਨੂੰ ਕੋਈ ਸਰਟੀਫਿਕੇਟ ਦਾ ਰੌਲਾ ਹੋ ਗਿਆ, ਹੋਰ ਬੱਚੇ ਬਿਹਾਰ ਤੋਂ ਨੇ ਪੜ੍ਹਨ ਵਾਲੇ ਉਹਨਾਂ ਨੂੰ ਕੋਈ ਰੈਗਿੰਗ ਵਗੈਰਾ ਦਾ ਇਸ਼ੂ ਆ ਜਾਂਦਾ ਕਈ ਵਾਰ ਜੀ। ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਕਿ ਹਾਂ ਵੀ ਉਹਨਾਂ ਦਾ ਹਰ ਮਸਲੇ ਦਾ ਹੱਲ ਕਰੀਏ ਜੀ। ਬਿਲਕੁਲ, ਅਜਿਹੀਆਂ ਸਮੱਸਿਆਵਾਂ ਜੇਕਰ ਕਾਲਜ ਵਿੱਚ ਆਉਂਦੀਆਂ ਨੇ ਜੇਕਰ ਆਪਣੀ ਜਥੇਬੰਦੀ ਨਾ ਹੋਵੇ। ਹਾਂਜੀ, ਹਾਂਜੀ,
ਜਿਵੇਂ ਸਮੱਸਿਆਵਾਂ ਬਾਰੇ ਤੁਸੀਂ ਗੱਲ ਕੀਤੀ ਹੈ, ਜੇਕਰ ਕੋਈ ਜਥੇਬੰਦੀ ਨਾ ਹੋਵੇ ਤਾਂ ਸੰਭਵ ਨਹੀਂ ਹੋ ਸਕਦਾ ਕਿ ਉਹ ਸਮੱਸਿਆਵਾਂ ਦੂਰ ਹੋ ਸਕਣ। ਇਹ ਜਥੇਬੰਦੀ ਦੇ ਨਾਲ ਜੁੜ ਕੇ ਪੂਰੀਆਂ ਹੋ ਰਹੀਆਂ ਨੇ। ਜਥੇਬੰਦੀ ਨਾਲ ਐਵੇਂ ਜਿਵੇਂ ਆਪਣਾ ਹੁਣ ਆਪਾਂ ਕੋਈ ਗੱਲ ਕਹਿ ਰਹੇ, ਜਿਵੇਂ ਵੀ ਇੱਕ ਕਲਾਸ ਦਾ ਸਟੂਡੈਂਟ ਆਮ, ਅਤੇ ਉਹ ਕਹੇ ਜਾ ਕੇ ਪ੍ਰਿੰਸੀਪਲ ਨੂੰ ਵੀ ਰੱਖਣਾ ਹੀ ਗੱਲ ਹੈ, ਅਤੇ ਪ੍ਰਿੰਸੀਪਲ ਕਹੇਗਾ ਕਿ ਆਮ ਬੱਚਾ ਕੀ ਕਹਾਂ ਹੁਣ ਮੈਂ ਇਹਦੀ ਗੱਲ। ਜੇ ਕੋਈ ਉੱਪਰ ਹੋਵੇਗਾ ਮਾੜਾ ਮੋਟਾ, ਸਾਡੀ ਹੱਥ ਫੰਡ ਨਾਲ ਹੋਊਗਾ ਜੀ, ਅਸੀਂ ਉਹਨਾਂ ਦੀ ਹੈਲਪ ਲਵਾਂਗੇ, ਅਤੇ ਸਾਡੇ ਮਲੂਆ ਸਾਹਿਬ ਪੂਰੀ ਪੂਰੀ ਹੈਲਪ ਕਰਨਗੇ, ਸਾਨੂੰ ਪੂਰੀ ਪੂਰੀ ਉਮੀਦ ਹੈ ਜੀ। ਰੈਗਿੰਗ ਦੀ ਗੱਲ ਕੀਤੀ ਤੁਸੀਂ, ਉੱਥੇ ਪਾਬੰਦੀ ਵੀ ਲੱਗ ਚੁੱਕੀ ਸੀ, ਕੀ ਹੁਣ ਵੀ ਇਹ ਚੱਲ ਰਿਹਾ ਹੈ ਕਾਲਜਾਂ ਦੇ? ਇਹ ਰੈਗਿੰਗ ਕਿਸੇ ਹੱਦ ਤੱਕ ਹੋ ਰਹੀ ਹੈ ਜੀ, ਇਲੀਗਲ ਹੈ ਜੀ, ਕਿਉਂਕਿ ਵੀ ਕੋਈ ਵੀ ਬੜਾ ਹੈ ਸੀਨੀਅਰ ਹੈ, ਜਿਵੇਂ ਅਸੀਂ ਸੀਨੀਅਰ ਹਾਂ ਜੀ, ਕੋਈ ਬੱਚਾ ਨਵਾਂ ਆ ਰਿਹਾ ਉਹਨੂੰ ਦਬਾਓ ਪਾਉਣਾ ਵੀ ਹਾਂ ਤੂੰ ਇੱਦਾਂ ਕਰ ਇੱਦਾਂ ਕਰ, ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਜੀ। ਅਤੇ ਹੋਰ ਸਮਾਜ ਵਿੱਚ ਕਿਵੇਂ ਸੋਚਦੇ ਹੋ ਤੁਸੀਂ? ਅੱਜ ਪੜ੍ਹਾਈ ਦੇ ਨਾਲ ਨਾਲ ਜਿਉਂਕਿ ਤੁਸੀਂ ਤਜਰਬੇ ਸਿੱਖੋਗੇ ਰਾਜਨੀਤੀ ਦੇ ਵੀ, ਸਮਾਜ ਦੇ ਵਿੱਚ ਅੱਗੇ ਆ ਕੇ ਭਾਵੇਂ ਤੁਸੀਂ ਕਿਸੇ ਵੀ ਲਾਈਨ ਵਿੱਚ ਜਾਂਦੇ ਹੋ, ਜੇਕਰ ਅੱਜ ਲੀਡ ਕਰਦੇ ਹੋ ਤਾਂ ਸਮਾਜ ਨੂੰ ਬਦਲਣ ਦੇ ਲਈ, ਕਹਿੰਦੇ ਨੌਜਵਾਨ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ, ਉਹਨਾਂ ਦਾ ਅਹਿਮ ਪੱਖ ਹੁੰਦਾ। ਮੇਨ ਗੱਲ ਹੈਗੀ ਜੀ ਆਪਣੇ ਜਿਹੜੇ ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਰਿਹਾ ਹੈਗਾ ਨਸ਼ਾ ਜੀ, ਅਸੀਂ ਆਪਣਾ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਵੀ ਹਾਂ ਵੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਵੀ ਸਾਡੇ ਜਿਹੜਾ ਸਮਾਜ 'ਚ ਜਿਹੜਾ ਵਿਕ ਰਿਹਾ ਉਹ ਖਤਮ ਹੋ ਜਾਵੇ। ਬਿਲਕੁਲ ਜੀ, ਹੋਰ ਕਿਹੋ ਜਿਹਾ ਸਮਾਜ ਚਾਹੁੰਦੇ ਤੁਸੀਂ? ਸਮਾਜ ਚਾਹੁੰਦੇ ਵੀ ਹਾਂ ਵੀ ਜਿਹੜੇ ਕਹਿੰਦਾ ਬੱਚੇ ਬਾਹਰ ਨੂੰ ਜਾ ਰਹੇ, ਜਿਹੜੇ ਮਾੜੇ ਥੋੜ੍ਹੇ ਬਹੁਤੇ ਇੱਧਰ ਵੀ ਰਹਿਣ, ਵੀ ਆਪਣੇ ਜਿਹੜਾ ਕਲਚਰ ਨੂੰ ਡਿਵੈਲਪ ਕਰਿਆ ਜਾਵੇ। ਉਹਨਾਂ ਲਈ ਲੋੜ ਹੈ ਕਿ ਸਰਕਾਰਾਂ ਕੋਈ ਰੋਜ਼ਗਾਰ ਦੇ ਸਾਧਨ ਪੈਦਾ। ਹਾਂਜੀ ਹਾਂਜੀ, ਸਰਕਾਰ ਨੂੰ ਚਾਹੀਦਾ ਵੀ ਹਾਂ ਵੀ ਰੋਜ਼ਗਾਰ, ਅਸੀਂ ਆਪਣੇ ਭਗਵੰਤ ਮਾਨ ਸਾਹਿਬ ਤੋਂ ਪੂਰੀ ਪੂਰੀ ਉਮੀਦ ਕਰਦੇ ਹਾਂ ਵੀ ਉਹ ਰੋਜ਼ਗਾਰ ਹੋਰ ਲੈ ਕੇ ਆਉਣਗੇ ਜੀ। ਜਸ਼ਨ, ਜਸ਼ਨ ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਤੁਹਾਡੇ ਜਥੇਬੰਦੀ ਵਿੱਚ ਤੁਸੀਂ ਜੁੜੇ ਹੋ, ਨਾਲ ਆਪਣੀ ਪੜ੍ਹਾਈ ਵੀ ਕਰ ਰਹੇ ਹੋ, ਸਮਾਜ ਬਾਰੇ ਦੂਜੇ ਤੁਹਾਡੇ ਨੌਜਵਾਨ ਸਾਥੀਆਂ ਨੇ ਵੀ ਵਧੀਆ ਵਿਚਾਰ ਦਿੱਤੇ ਨੇ, ਹੋਰ ਕੀ ਕੀ ਉਪਰਾਲੇ ਅਜਿਹੇ ਨੌਜਵਾਨਾਂ ਲਈ ਹੋਣੇ ਚਾਹੀਦੇ ਨੇ ਜੋ ਤੁਸੀਂ ਇੱਕਮੁੱਠਤਾ ਦੇ ਨਾਲ ਇਕੱਠੇ ਹੋ ਕੇ ਕਾਲਜ ਤੋਂ ਬਾਹਰ ਆ ਕੇ ਵੀ ਸਮਾਜ ਲਈ ਕਰ ਸਕਦੇ ਹੋ? ਦੇਖੋ ਜੀ, ਇਸ ਤਰ੍ਹਾਂ ਹੈ ਵੀ ਪਹਿਲਾਂ ਤਾਂ ਭਗਵੰਤ ਮਾਨ ਜੀ ਦਾ ਅਤੇ ਆਪਣੇ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ ਜੀ, ਸਾਨੂੰ ਪਾਰਟੀ ਨਾਲ ਜੋੜਨ ਦਾ ਮੌਕਾ ਦਿੱਤਾ ਜੀ। ਬਾਕੀ ਜਿਹੜਾ ਸਮਾਜ 'ਚ ਜਿਹੜੇ ਸਾਡੇ ਸਟੂਡੈਂਟਸ ਵਗੈਰਾ ਜੀ, ਜਿਹੜੇ ਉਹਨਾਂ ਦੇ ਪ੍ਰੋਬਲਮਸ ਹੈ, ਜਿਸ ਤਰ੍ਹਾਂ ਕਿ ਕੋਈ ਨਸ਼ਾ ਕਰਦਾ, ਜਿਸ ਤਰ੍ਹਾਂ ਹੋਸਟਲ 'ਚ ਵੀ ਕਈ ਚੀਜ਼ਾਂ ਦੀ ਸਪਲਾਈ ਹੁੰਦੀ ਹੈ ਜੀ, ਜਿਹੜੇ ਬੰਦੇ ਬਾਹਰ ਤੋਂ ਆ ਕੇ ਵੀ ਹੋਸਟਲ 'ਚ ਕਰਦੇ ਆ, ਜੇ ਉਹ ਚੀਜ਼ਾਂ ਮਤਲਬ ਗਲਤ ਆ ਜੀ, ਉਹ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਜੀ। ਵੀ ਅਸੀਂ ਆਪਣੀ ਇਹ ਵੀ ਉਮੀਦ ਕਰਦੇ ਹਾਂ ਵੀ ਭਗਵੰਤ ਮਾਨ ਸਾਹਿਬ ਇਹਨਾਂ 'ਤੇ ਸਟੈਪ ਚੱਕਣ ਜੀ, ਜਿਹੜੇ ਕਿ ਜ਼ਰੂਰੀ ਹੈ ਇਸ ਚੀਜ਼ 'ਤੇ। ਜਿਵੇਂ ਪਿੱਛੇ ਹੁਣ ਕਾਲਜ ਦੇ ਵਿੱਚ ਹੋਇਆ ਲੜਕੀਆਂ ਦੇ MMS ਦਾ ਮਾਮਲਾ ਹੋਇਆ, ਹਾਂਜੀ ਉਹ MMS ਦੇ ਇਸ ਤਰ੍ਹਾਂ ਮਾਮਲਾ ਹੋਇਆ ਜੀ ਇਸ ਚੰਡੀਗੜ੍ਹ ਯੂਨੀਵਰਸਿਟੀ 'ਚ ਜੀ। ਵੀ ਇਹ ਮਤਲਬ ਉਹਨਾਂ ਦਾ ਗਲਤ ਸੀ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ, ਜਿਸ ਤਰ੍ਹਾਂ ਰੈਗਿੰਗ ਵਾਲੀ ਵੀਰ ਮੇਰੇ ਵੀਰ ਨੇ ਪਹਿਲਾਂ ਜਸਪ੍ਰੀਤ ਨੇ ਕਰੀ ਹੈ ਜੀ। ਵੀ ਇਹ ਉਸ ਤਰ੍ਹਾਂ ਦਾ ਹੀ ਕੋਈ ਮਾਹੌਲ ਤਾਂ ਜੀ ਇਹ, ਵੀ ਉਹਨਾਂ ਨੇ ਵੀਡੀਓਜ਼ ਬਣਾ ਲਈਆਂ, ਉਹਨਾਂ ਨੂੰ ਬਲੈਕਮੇਲਿੰਗ ਦਾ ਵਗੈਰਾ ਕਰਦੇ ਆ, ਕੁਝ ਬੱਚੇ ਕਰਦੇ ਆ ਜੀ ਵੀ ਅਸੀਂ ਵੀਡੀਓਜ਼ ਬਣਾ ਲੈਂਦੇ ਆ ਜੀ, ਅਤੇ ਅੱਗੇ ਉਹਨਾਂ ਨੂੰ ਬਲੈਕਮੇਲ ਕਰਕੇ ਕੁਝ ਪੈਸੇ ਆਪਣੇ ਲਈ ਕਮਾਉਂਦੇ ਆ, ਐਂ ਕਰਦੇ ਆ। ਵੀ ਇਹ ਚੀਜ਼ਾਂ ਗਲਤ ਹੈ, ਇਹਨਾਂ 'ਤੇ ਕੋਈ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਜੀ। ਮਨੀਸ਼ ਬਲੌਂਗੀ ਜੀ, ਤੁਸੀਂ ਵੀ ਨੌਜਵਾਨੀ ਖੇਤਰ ਦੇ ਵਿੱਚ ਕਾਫੀ ਸਮੇਂ ਤੋਂ ਲੱਗੇ ਹੋਏ ਆ, ਇਹਨਾਂ ਨੌਜਵਾਨਾਂ ਨੂੰ ਵੀ ਅੱਜ ਇੱਥੇ ਇਕੱਤਰ ਕੀਤਾ ਹੈ, ਕੀ ਕਹਿਣਾ ਚਾਹੋਗੇ? ਦੇਖੋ, ਇੱਕ ਤਾਂ ਸ਼ੁਭਮ ਚੇਅਰਮੈਨ ਅਤੇ ਮੁੰਡਾ ਜੱਸੀ ਅਤੇ ਇੱਕ ਜਸ਼ਨ ਪ੍ਰੈਜੀਡੈਂਟ ਸਾਹਿਬ ਅਤੇ ਇਹਨਾਂ ਦੇ ਹੋਰ ਸਾਰੇ ਸਾਥੀ, ਚਲੋ ਇਹਨਾਂ ਨੇ ਇੱਕ ਬਹੁਤ ਬੜਾ ਕਦਮ ਚੱਕਿਆ ਅਤੇ ਚੰਗੇ ਰਾਹ 'ਤੇ ਤੁਰੇ ਹੈ, ਮੁੰਡੇ ਅੱਗੇ ਕਾਲਜ ਦੀ ਸਮੱਸਿਆਵਾਂ ਦਾ ਹੱਲ ਕਰਨਗੇ, ਅਤੇ ਜੇ ਸਾਡੇ ਪਾਰਟੀ ਨਾਲ ਇਹ ਜੁੜੇ ਹੈ ਤਾਂ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਤੇ ਜਗਦੇਵ ਮਲੋਆ ਜੀ ਹੈਗੇ, ਇਹਨਾਂ ਨੂੰ ਕੋਈ ਵੀ ਇੱਦਾਂ ਦੀ ਅਸੀਂ ਦਿੱਕਤ ਨਹੀਂ ਆਉਣ ਦੇਵਾਂਗੇ, ਅਸੀਂ ਹਰ ਟਾਈਮ ਇਹਨਾਂ ਨਾਲ ਖੜੇ ਹਾਂ, ਕਿਉਂਕਿ ਮੁੰਡੇ ਚੰਗੇ ਆ, ਚੰਗਾ ਕੰਮ ਕਰਨਗੇ, ਤਾਂ ਸਰਕਾਰ ਵੀ ਚਾਹੁੰਦੀ ਵੀ ਚੰਗਾ ਕੰਮ ਅੱਜ ਦੇ ਯੂਥ ਆਗੂ ਕਰਨ। ਬਸ ਇਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਇਹ ਸਾਡੇ ਕੋਲ ਆਏ, ਅਸੀਂ ਇਹਨਾਂ ਦਾ ਮਾਣ ਸਨਮਾਨ ਕਰਿਆ ਜੀ।